गल निजाम दा यार ना वाकई कोई बेचारे इत्थे सौंदे जे वेख लो पड़िया बिजली कोई नहीं है बेगम को अपना घर को नहीं जाती ठीक है गरीब बंदा कदी आंदा मेरी दिहाड़ी लग जाती है असि खा लेने ना लगे तो दो दो दिन असि भुखे भी लेने इन्हां कोल अपना जाती घर को नहीं है किसी को जनाब रह रहे ने ठीक है जिथे रह रहे ने तुसी बोल चेक कर रहे हो आप पिछे उन्हां दा कमरा है ए जनाब रिशोले एक बच्ची है जनाब ते ए भाई है इंदा एक आंदा मेरा जेड़ा मोढा है ना बाजू ओ टुटिया होया ठीक है कम जेड़ा ओ मेरे को सख्ती वाला नहीं हुंदा नॉर्मल कोई दिहाड़ी लभ जाए ते ओ कर लेना सख्त कम आ जाए मेहनत मजदूरी वाला ते मैं जवाब देना मेरे को जाया नहीं जांदा तो ऐसे लोग ने जेड़े मैं अगे लेके आंदा पिया भाई अहियो जे मजबूर लोग ने जेड़े गरीब लोग ने ओ तुहाडे तक मैं पुछा रहा अगे तुहाडी मर्जी है ਤੁਸੀਂ ਜਨਾਬ ਮੇਰੀ ਜੋ ਕਰਨਾ ਹੈ ਤੁਸੀਂ ਕਰਨਾ ਹੈ ਅਗਾਂ ਵੇਖੋ ਠੀਕ ਹੈ ਸਪੋਰਟ ਕਰਨੀ ਹੈ ਤੇ ਅਈਓ ਜਾਂ ਵੀਰਾਂ ਭਰਾਵਾਂ ਦੀ ਸਪੋਰਟ ਕਰੋ ਤੇ ਪੁੱਛਨੇ ਇਹਨਾਂ ਕੋਲੋਂ ਤੇ ਮਸਕੀਨ ਬਣ ਠੀਕ ਹੈ ਹਾਂਜੀ ਲਾਲਾ ਜੀ ਕੀ ਜ਼ਿੰਦਗੀ ਕਿਵੇਂ ਗੁਜ਼ਰ ਹੋ ਰਹੀ ਹੈ ਭਾਜੀ ਇਹ ਮਿਹਨਤ ਮਜ਼ਦੂਰੀ ਲਾ ਬਜਾ ਤੇ ਕਰ ਲੈਣੇ ਦੋ ਦੋ ਦੇ ਭੁੱਖੇ ਬੈਠੇ ਰਹਿ ਲੈ ਲਈ ਓਏ ਹੋਏ ਅੱਲਾ ਮਾਫ ਕਰੇ ਤੇ ਘਰ ਹੈ ਤੁਹਾਡੇ ਕੋਲ ਘਰ ਕੋਈ ਨਹੀਂ ਜੀ ਆਪਣ ਕੋਲ ਮੰਜੀ ਬਿਸਤਰਾ ਵੀ ਕੋਈ ਨਹੀਂ बस अपना वक्त गुजारी अपना टाइम पास कर रहे ने तो यार देखो यार लिया राशन लिया उरा ए राशन जनाब जी ने जो लेके आंदा है ठीक है पूरा एक कार्टून है नंबर पर्ची लिख के दे जावे सानू फोन कर देना भी समान मुक गया ਇੱਥੇ ਮੁੰਡੇ ਮੋਟਰਸਾਈਕਲ ਤੇ ਆਉਂਦੇ ਆ ਜਿਵੇਂ ਵੀ ਤੁਹਾਨੂੰ ਸਮਾਨ ਮੋੜੋ ਫੜਾ ਕੇ ਜਾਣ ਦੇ ਤੇ ਬਾਕੀ ਇਹ ਗੱਲ ਹੈ ਕਿ ਜਿਹੜੇ ਵੀਰ ਭਰਾ ਸਾਨੂੰ ਸਪੋਰਟ ਕਰਦੇ ਪਏ ਨੇ ਇੱਥੋਂ ਤੱਕ ਅਸੀਂ ਜਨਾਬ ਉਹਨਾਂ ਦੇ ਅੱਗੇ ਲੈ ਕੇ ਤੇ ਉਹਨਾਂ ਨੂੰ ਦੁਆਵਾਂ ਤੁਸੀਂ ਦਿਓ ਠੀਕ ਹੈ ਜਿਹੜੇ ਸਾਡੇ ਨਾਲ ਖੜੇ ਨੇ ਲੋਕ ਜਿਹੜੇ ਸਾਡੇ ਨਾਲ ਖੜੇ ਨੇ ਠੀਕ ਹੈ ਇਹ ਉਹਨਾਂ ਦਾ ਹੀ ਪਿਆਰ ਮੁਹੱਬਤ ਹੈ ਜਿਹੜਾ ਮੈਂ ਅੱਗੇ ਵੰਡਦਾ ਫਿਰਨਾ ਇਹ ਰੱਬ ਦਾ ਕਮਾਲ ਹੈ ਠੀਕ ਹੈ ਮੈਂ ਦਬਈਓਂ ਆਇਆ ਹਾਂ ਮੀਨ ਮੈਂ ਦਬਈਓਂ ਆਇਆ ਵਾਂ ਤੇ ਮੈਂ ਆ ਕੇ ਸਿਰਫ ਆ ਖਿਦਮਤ ਕਰਦਾ ਫਿਰਦਾ ਜੇ ਮੇਰੇ ਕੋਲੇ ਘਰ ਜੋਗਾ ਵੀ ਟਾਈਮ ਨਹੀਂ ਲਗਾ ਫਿਰਨਾ ਲੋਕਾਂ ਨੂੰ ਪਿਆਰ ਮੁਹੱਬਤ ਵੰਡਦਾ ਫਿਰਨਾ ਸਭ ਤੁਹਾਡੀ ਮੁਹੱਬਤ ਤੇ ਅੱਲਾ ਨੇ ਚਾਹਿਆ ਤੇ ਘਰ ਵੀ ਬਣ ਜਾ ਸੀ ਅੱਲਾ ਨੇ ਚਾਹਿਆ ਅੱਲਾ ਦੇ ਸੀ ਘਰ ਵੀ ਬਣ ਜਾ ਸੀ ਬੜੇ ਬੜੇ ਲੋਕ ਨੇ ਭਾਈ ਜੀ ਬੜਾ ਬੜਾ ਲੋਕਾਂ ਕੋਲ ਪੈਸਾ ਹੈ ਬੜੀ ਬੜੀ ਦੁਨੀਆ ਹੈ ਠੀਕ ਹੈ ਬੜੇ ਬੜੇ ਲੋਕ ਨੇ ਜਿਹੜੇ ਅੱਲਾ ਇਹ ਸਭ ਅੱਲਾ ਦੀ ਤਰਫੋਂ ਹੈ ਠੀਕ ਹੈ ਇਹ ਮੇਰੇ ਮਾਲਕ ਦੇ ਕਰਮ ਹੈ ਠੀਕ ਹੈ ਸਾਡੀ ਨਹੀਂ ਕੋਈ ਕਮਾਲ ਨਹੀਂ ਇਹ ਅੱਲਾ ਦੀ ਤਰਫੋਂ ਹੈ ਬਾਕੀ ਜਦੋਂ ਤੁਹਾਡੇ ਕੋਲੇ ਮਸਲੇ ਨੇ ਸਮਾਨ ਮੁੱਕ ਜਾਏ ਨਾ ਨੰਬਰ ਅਸੀਂ ਤੁਹਾਨੂੰ ਲਿਖ ਕੇ ਦੇ ਜਾਂਦੇ ਉਹਦੇ ਤੇ ਤੁਸੀਂ ਸਾਨੂੰ ਫੋਨ ਕਰ ਦੇਣਾ ਹੈ ਬਾਕੀ ਮੁੜ ਸਮਾਨ ਅਸੀਂ ਤੁਹਾਨੂੰ ਦੇਾਂਗੇ ਠੀਕ ਹੈ ਤੇ ਬਾਕੀ ਕੋਈ ਨਹੀਂ ਪਰੇਸ਼ਾਨ ਨਹੀਂ ਹੋਣਾ ਅੱਲਾਹ ਪਾਕ ਤੁਹਾਨੂੰ ਘਰ ਵੀ ਦੇਵੇਗਾ ਦੇਖੋ ਜ਼ਿੰਦਗੀ ਔਖੀ ਸੌਖੀ ਬੰਦੇ ਨੂੰ ਜੀਣੀ ਪਉਂਦੀ ਹੈ ਜ਼ਿੰਦਗੀ ਤੋਂ ਬਚਿਆ ਨਹੀਂ ਜਾਂਦਾ ਤੇ ਹਾਲਾਤਾਂ ਨਾਲ ਲੜਨਾ ਚਾਹੀਦਾ ਬੰਦੇ ਨੂੰ ਵਕਤ ਚੰਗਾ ਮਾੜਾ ਇਹ ਮੇਰੇ ਰੱਬ ਦੀ ਦੇਣ ਹੈ ਤੇ ਬਾਕੀ ਭਾਈ ਜੀ ਸਾਡਾ ਕੰਮ ਹੈ ਅਸੀਂ ਜਨਾਬ ਦੇ ਲੋਕਾਂ ਦੀ ਖਿਦਮਤ ਕਰਨੀ ਹੈ ਹੁਣ ਫੈਸਲਾ ਤੁਸੀਂ ਕਰਨਾ ਵੀਰ ਜੀ ਕਿ ਮੈਂ ਰਾਹ ਸਹੀ ਇਖਤਿਆਰ ਕੀਤਾ ਜਾਂ ਗਲਤ ਕੀਤਾ ਇਹ ਕਮੈਂਟ ਸੈਕਸ਼ਨ ਮੈਂ ਜਦੋਂ ਪਹਿਲੀ ਵੀਡੀਓ ਪਾਈ ਹੈ ਨਾ ਪਹਿਲੇ ਦਿਨ ਕੰਮ ਕੀਤਾ ਤੇ ਮੈਂ ਆਖਿਆ ਵੀ ਬੰਦੇ ਪਤਾ ਨਹੀਂ ਕੀ ਆਖਣ ਦੇ ਮੈਨੂੰ ਬੰਦਿਆਂ ਬੜਾ ਐਪਰੀਸ਼ੀਏਟ ਕੀਤਾ ਬੜਾ ਪਿਆਰ ਕੀਤਾ ਬੰਦੇ ਬੜਾ ਪਿਆਰ ਕੀਤਾ ਮੇਰਾ ਹੌਸਲਾ ਬੁਲੰਦ ਹੋ ਗਿਆ ਮੈਂ ਦਲੇਰ ਹੋ ਗਿਆ ਮੈਂ ਹੁਣ ਇਹੋ ਹੀ ਕੰਮ ਕਰਨਾ ਜਿੰਨੇ ਡਾਂਗੇ ਤੇ ਭਾਈ ਜੀ ਖਿਦਮਤ ਕਰਾਂ ਦਾ ਵੇਖੋ ਪਿਆਰ ਜੋ ਪਿਆਰ ਲਵੋ ਦੁਨੀਆ ਮਰ ਜਾਣਾ ਕਿਸੇ ਯਾਦ ਨਹੀਂ ਕਰਨਾ ਪਿੱਛੋਂ ਜਿੰਨਾ ਹੋ ਸਕਦਾ ਭਾਈ ਜੀ ਲੋਕਾਂ 'ਚ ਆਪਣਾ ਪਿਆਰ ਵੰਡੋ ਕੱਲ੍ਹ ਨੂੰ ਤੁਹਾਨੂੰ ਕੁਛ ਗਹਿਣ ਵੀ ਦੁਨੀਆ ਯਾਦ ਕਰੇ ਬਿਲਕੁਲ